ਮੈਂ ਜਦੋਂ ਵਿਰੋਧੀ ਧਿਰ ਦਾ ਲੀਡਰ ਸੀਗਾ ਇੱਥੇ ਬਹੁਤ ਰੌਲਾ ਪਿਆ ਹੋਇਆ ਸੀਗਾ, ਇੱਕ ਗੁੰਡਾ ਟੈਕਸ ਲੱਗਦਾ ਨਾ ਇੱਥੇ। ਵੈਸੇ ਬਾਅਦ 'ਚ ਮੈਨੂੰ ਪਤਾ ਲੱਗਿਆ ਕਿ ਆਪਣੀ ਬੀਬੀ ਵੀ ਲੈਂਦੀ ਸੀ ਗੁੰਡਾ ਟੈਕਸ ਆ, ਜਿਹੜੀ ਰਜਿੰਦਰ ਕੌਰ ਹੈ ਵੀ ਟੈਕਸ ਲੈਂਦੀ ਸੀ ਗੁੰਡਿਆਂ ਦਾ। ਬਠਿੰਡਾ ਤੋਂ ਚੋਣ ਲੜਨ ਦਾ ਐਲਾਨ ਕਰ ਚੁੱਕੇ ਸੁਖਪਾਲ ਖਹਿਰਾ ਨੇ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਬਲਜਿੰਦਰ ਕੌਰ ਤੇ ਵੱਡਾ ਹਮਲਾ ਬੋਲਿਆ ਏ। ਖਹਿਰਾ ਨੇ ਬੀਬਾ ਬਲਜਿੰਦਰ ਕੌਰ ਤੇ ਗੁੰਡਾ ਟੈਕਸ ਵਸੂਲਣ ਦਾ ਇਲਜ਼ਾਮ ਲਗਾਇਆ ਏ। ਤਲਵੰਡੀ ਸਾਬੋ 'ਚ ਆਪਣੇ ਚੋਣ ਪ੍ਰਚਾਰ ਦੌਰਾਨ ਖਹਿਰਾ ਨੇ ਇਲਜ਼ਾਮ ਲਾਇਆ ਕਿ ਬਲਜਿੰਦਰ ਕੌਰ ਨੇ ਆਪਣੇ ਹਲਕੇ ਦੇ ਲੋਕਾਂ ਲਈ ਸਿਵਾਏ ਗੁੰਡਾ ਟੈਕਸ ਵਸੂਲਣ ਤੋਂ ਕੁਝ ਵੀ ਨਹੀਂ ਕੀਤਾ। ਡਿਸਟਿਲਰੀ ਦੀ ਰਿਫਾਇਨਰੀ ਦੀ ਤੁਸੀਂ ਗੱਲ ਕੀਤੀ ਆ ਮਿੱਠਨ ਜੀ ਨੇ, ਮੈਂ ਜਦੋਂ ਵਿਰੋਧੀ ਧਿਰ ਦਾ ਲੀਡਰ ਸੀਗਾ ਇੱਥੇ ਬਹੁਤ ਰੌਲਾ ਪਿਆ ਹੋਇਆ ਸੀਗਾ, ਇੱਕ ਗੁੰਡਾ ਟੈਕਸ ਲੱਗਦਾ ਨਾ ਇੱਥੇ। ਵੈਸੇ ਬਾਅਦ 'ਚ ਮੈਨੂੰ ਪਤਾ ਲੱਗਿਆ ਕਿ ਆਪਣੀ ਬੀਬੀ ਵੀ ਲੈਂਦੀ ਸੀ ਗੁੰਡਾ ਟੈਕਸ ਆ, ਜਿਹੜੀ ਰਜਿੰਦਰ ਕੌਰ ਹੈ ਵੀ ਟੈਕਸ ਲੈਂਦੀ ਸੀ ਗੁੰਡਿਆਂ ਦਾ। ਬੜਾ ਦੁੱਖ ਹੋਇਆ ਮੈਨੂੰ ਕਿ ਆਮ ਆਦਮੀ ਪਾਰਟੀ ਨੇ MLA ਬਣਾਇਆ ਤੇ ਤੁਸੀਂ ਰਿਫਾਇਨਰੀ ਕੋਲੋਂ ਤੁਸੀਂ ਟੈਕਸ ਵਸੂਲਦੇ ਆ ਤੇ ਲੋਕਾਂ ਦੇ ਉੱਤੇ ਬਦਮਾਸ਼ੀ ਕਰਾਉਂਦੇ ਹੋ, ਉਹਨਾਂ ਕੋਲੋਂ ਪੈਸੇ ਲੈਂਦੇ ਹੋ ਮਹੀਨੇ ਦਾ, ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ, ਇਹਨਾਂ MLA ਨੂੰ? ਔਰ ਇਹ ਗੁੰਡਾ ਟੈਕਸ ਇਕੱਲਾ ਇੱਕ ਰਿਫਾਇਨਰੀ ਵਿੱਚ ਨਹੀਂ ਗਾ, ਇਹ ਗੁੰਡਾ ਟੈਕਸ ਤੁਸੀਂ ਬਠਿੰਡੇ ਵਿੱਚ ਚਲ ਜਾਓ, ਮਨਪ੍ਰੀਤ ਸਿੰਘ ਬਾਦਲ ਦਾ ਸਾਲਾ ਉਹਦਾ ਨਾਮ ਹੈਗਾ, ਜੋਜੋ ਉੱਥੇ ਨਾ ਹੀ ਪੈ ਗਿਆ, ਜੋਜੋ ਟੈਕਸ ਦਾ ਨਾਂ ਪੈ ਗਿਆ ਭਰਾਓ। ਇਸ ਲਈ ਇਹ ਸਾਰੇ ਬੇਈਮਾਨ ਇਕੱਠੇ ਹੋਏ ਹੋਏ ਨੇ, ਔਰ ਆਪਾਂ ਇਹ ਸਭ ਕੁਝ ਬੰਦ ਕਰ ਸਕਦੇ ਹਾਂ, ਸਿਰਫ ਆਪਾਂ ਨੂੰ ਆਪਸ ਵਿੱਚ ਇਕੱਠੇ ਹੋ ਕੇ ਵਿਸ਼ਵਾਸ ਚਾਹੀਦਾ ਵਾ। ਸੁਖਪਾਲ ਖਹਿਰਾ ਇੱਥੇ ਹੀ ਨਹੀਂ ਰੁਕੇ, ਬਲਜਿੰਦਰ ਕੌਰ ਤੋਂ ਬਾਅਦ ਖਹਿਰਾ ਦੇ ਨਿਸ਼ਾਨੇ ਤੇ ਆਪਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਰਹੇ। ਮੈਨੂੰ ਤੁਹਾਨੂੰ ਤਲਵੰਡੀ ਸਾਬੋ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਕਸਰ ਕੋਈ ਨਹੀਂ ਛੱਡੀ, ਤੁਸੀਂ ਤਾਂ ਆਮ ਆਦਮੀ ਪਾਰਟੀ ਨੂੰ ਇੱਥੋਂ MLA 20,000 ਵੋਟ ਪਾ ਕੇ ਜਿਤਾਇਆ, ਪਰ ਦੁੱਖ ਨਾਲ ਕਹਿਣਾ ਪੈਂਦਾ ਕਿ ਇਹਨਾਂ ਦੇ ਆਗੂ ਅਰਵਿੰਦ ਕੇਜਰੀਵਾਲ ਨੇ ਸਭ ਤੋਂ ਪਹਿਲਾਂ ਬਿਨਾਂ ਕਿਸੇ ਤੋਂ ਪੁੱਛੇ ਬਿਕਰਮਜੀਤ ਮਜੀਠੀਆ, ਜਿਹੜਾ ਕਿ ਡਰੱਗਸ ਦਾ ਸਭ ਤੋਂ ਵੱਡਾ ਤਾਕਤਵਰ ਮਾਫੀਆ ਸੀਗਾ, ਸਭ ਤੋਂ ਪਹਿਲਾਂ ਉਹਦੇ ਕੋਲ ਜਾ ਕੇ ਮਾਫੀ ਮੰਗੀ। ਔਰ ਫਿਰ ਦਰਜਾ ਬਦਰਜਾ ਜਿਹੜਾ ਉਹਦੇ ਮੋਹਰੇ ਕੋਲ ਬੋਲਦਾ ਸੀਗਾ, ਜਿਹੜੇ ਤਾਂ ਖੁਸ਼ਾਮਦ ਕਰਦੇ ਸੀਗੇ ਆ ਬੀਬੀ ਵਰਗੇ, ਉਹ ਤਾਂ ਉਹਦੇ ਨਾਲ ਰਹਿ ਸਕਦੇ ਨੇ, ਪਰ ਜਿਹੜਾ ਆਦਮੀ ਉਹਦੀ ਅੱਖ ਚੱਕ ਪਾ ਕੇ ਗੱਲ ਕਰਦਾ ਸੀ, ਉਹਦੀ ਗਲਤੀ ਉਹਦੇ ਮੂੰਹ ਤੇ ਕਹਿੰਦਾ ਸੀਗਾ, ਸਭ ਨੂੰ ਇੱਕ ਵੱਡਿਓਂ ਕੱਢ ਦਿੱਤਾ ਭਰਾਓ, ਵਿੱਚੇ ਹੀ ਪ੍ਰਸ਼ਾਂਤ ਭੂਸ਼ਣ, ਵਿੱਚੇ ਹੀ ਯੁਗਿੰਦਰ ਯਾਦਵ, ਡਾਕਟਰ ਧਰਮਵੀਰ ਗਾਂਧੀ, ਹਰਿੰਦਰ ਖਾਲਸਾ, ਛੋਟੇ ਪੁਰ, ਘੁੱਗੀ, ਵਿੱਚੇ ਹੀ ਖਹਿਰਾ, ਹੁਣ ਫੁਲਕਾ ਸਾਹਿਬ ਵੀ ਛੱਡ ਗਏ ਨੇ ਭਰਾਓ। ਔਰ ਆ ਚੰਦ ਦਿਨ ਪਹਿਲਾਂ ਇੱਕ ਦਿੱਲੀ ਦੀ ਬੜੀ ਅੱਛੀ, ਬਹੁਤ ਲਿਆਕਤ ਰੱਖਣ ਵਾਲੀ MLA ਅਲਕਾ ਲਾਂਬਾ, ਆਮ ਆਦਮੀ ਪਾਰਟੀ ਦੀ, ਮੇਰੇ ਖਿਆਲ ਬਹੁਤ ਸਾਰਿਆਂ ਨੇ ਨਾਮ ਸੁਣਿਆ ਹੋਊਗਾ ਉਹਦਾ, ਉਹ ਵੀ ਛੱਡ ਗਈ ਹੈ। ਉਹ ਛੱਡ ਕੇ ਗਈ ਆ, ਕਹਿੰਦੀ ਕਿ ਮੈਨੂੰ ਅਰਵਿੰਦ ਕੇਜਰੀਵਾਲ ਕਹਿੰਦਾ, ਉਹਨੇ ਜਦੋਂ ਵਿਧਾਨ ਸਭਾ ਦੇ ਵਿੱਚ ਇੱਕ ਤਕਰੀਰ ਕੀਤੀ, ਜਿਹੜੀ ਤਕਰੀਰ ਅਰਵਿੰਦ ਕੇਜਰੀਵਾਲ ਨੂੰ ਪਸੰਦ ਨਹੀਂ ਆਈ, ਕਹਿੰਦੀ ਮੈਨੂੰ ਦਫ਼ਤਰ ਵਿੱਚ ਸੱਦ ਕੇ ਕਹਿੰਦਾ ਕਿ ਅਲਕਾ ਤੁਮ ਕਿਆ ਬਕ ਰਹੀ ਥੀ ਵਿਧਾਨ ਸਭਾ ਮੈਂ, ਮਤਲਬ MLA ਨੂੰ ਕਹਿੰਦਾ ਕਿਆ ਬਕ ਰਹੀ ਥੀ, ਤੇ ਮੈਨੂੰ ਕਹਿੰਦੀ ਉਹਨੂੰ, ਮੈਂ ਕਹਿੰਦੀ ਮੈਂ ਵੀ ਉਹਨੂੰ ਜਵਾਬ ਇਹੀ ਦਿੱਤਾ ਕਿ ਜੋ ਮੈਂ ਬਕ ਰਹੀ ਥੀ ਮੈਂ ਠੀਕ ਬਕ ਰਹੀ ਥੀ, ਤੇ ਕਹਿੰਦਾ ਕਿ ਹਮਾਰੇ ਤੋਂ MLA ਜੋ ਹੈ ਉਹ ਟੁੱਚੇ ਹੈ, ਟੁੱਚੇ MLA ਨੂੰ ਟੁੱਚੇ ਕਹਿੰਦਾ, ਤੇ ਕਹਿੰਦਾ ਗਵਾਰ ਨੇ ਸਾਰੇ, ਅਨਪੜ੍ਹ ਨੇ, ਇਸ ਕਰਕੇ ਅਸੀਂ ਉਹਨਾਂ ਦੇ ਨਾਲ ਨਹੀਂ ਰਹਿ ਸਕਦੇ ਭਰਾਓ, ਜਿਹੜੇ ਸਾਡੀ ਤੋਹੀਨ ਕਰਦੇ ਆ, ਜਿਹੜੇ ਪੰਜਾਬ ਦੇ ਪਾਣੀਆਂ ਦੀ ਗੱਲ ਇੱਥੇ ਕੁਝ ਹੋਰ ਬੋਲਦੇ ਨੇ, ਹਰਿਆਣੇ ਵਿੱਚ ਜਾ ਕੇ ਕੁਝ ਹੋਰ ਬੋਲਦੇ ਨੇ, ਇਸ ਲਈ ਅਸੀਂ ਉਹਨਾਂ ਕੋਲ ਕਿਨਾਰਾ ਕੀਤਾ, ਤੁਸੀਂ ਕੋਈ ਕਸਰ ਨਹੀਂ ਛੱਡੀ। ਲੇਕਿਨ ਜਦ ਸਾਡੇ ਲੀਡਰ ਹੀ ਭੱਜ ਗਏ, ਜਦ ਕੇਜਰੀਵਾਲ ਨੇ ਪੰਜਾਬ ਨੂੰ ਪੇਠੀ ਦਿਖਾ ਦਿੱਤੀ, ਸਾਡੇ ਕੋਲ ਕੋਈ ਚਾਰਾ ਨਹੀਂ ਸੀਗਾ, ਅਸੀਂ ਆਪਣੀ ਪੰਜਾਬ ਏਕਤਾ ਪਾਰਟੀ ਨਵੀਂ ਬਣਾ ਕੇ ਤੇ ਪੰਜਾਬ ਦੇ ਵਿੱਚ ਜੱਦੋਜਹਿਦ ਕਰਨ ਦਾ ਫੈਸਲਾ ਕੀਤਾ। ਜ਼ਿਕਰਯੋਗ ਹੈ ਕਿ ਬਠਿੰਡਾ ਤੋਂ ਚੋਣ ਲੜਨ ਦੇ ਐਲਾਨ ਮਗਰੋਂ ਸੁਖਪਾਲ ਖਹਿਰਾ ਵੱਲੋਂ ਬਠਿੰਡਾ 'ਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਅਜਿਹੇ 'ਚ ਖਹਿਰਾ ਦੇ ਨਿਸ਼ਾਨੇ 'ਤੇ ਬੀਬਾ ਬਾਦਲ ਸਣੇ ਬਲਜਿੰਦਰ ਕੌਰ ਵੀ ਰਹੇ।
ਹੁਣ ਦੇਖਣਾ ਇਹ ਹੋਵੇਗਾ ਕਿ ਖਹਿਰਾ ਵੱਲੋਂ ਲਾਏ ਇਹਨਾਂ ਇਲਜ਼ਾਮਾਂ ਦਾ ਬੀਬੀ ਬਲਜਿੰਦਰ ਕੌਰ ਕੀ ਜਵਾਬ ਦਿੰਦੇ ਨੇ। ਬਿਊਰੋ ਰਿਪੋਰਟ, ਪੰਜਾਬੀ ਲੋਕ ਚੈਨਲ।